ਅੱਜ ਦੇ ਸੈਗਮੈਂਟ ਵਿੱਚ ਮੇਰਾ ਸਾਥ ਦੇਣਗੇ ਸਰਬਜੀਤ ਕੌਰ ਰੋਮਾਣਾ, ਜਿਹੜੇ ਕਿ ਇੱਕ ਚਾਈਨੀਜ਼ ਮੈਡੀਸਿਨ ਦੇ ਸਪੈਸ਼ਲਿਸਟ ਨੇ। ਆਓ ਅੱਜ ਇਹਨਾਂ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ 'ਤੇ ਗੱਲਬਾਤ ਕਰਕੇ ਜਾਣਕਾਰੀ ਲੈਂਦੇ ਹਾਂ ਕਿ ਚਾਈਨੀਜ਼ ਮੈਡੀਸਿਨ ਕਿਵੇਂ ਹੈਲਪ ਕਰ ਸਕਦੀ ਹੈ ਇਨਫਰਟੈਲਿਟੀ ਦੇ ਮੁੱਦਿਆਂ ਦੇ ਉੱਤੇ, ਕਿਉਂਕਿ ਬਹੁਤ ਸਾਰੇ ਅੱਜ ਰਿਪੋਰਟਸ ਜਿਹੜੇ ਆ ਰਹੇ ਨੇ ਉਸ ਵਿੱਚ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇਨਫਰਟੈਲਿਟੀ ਇਜ਼ ਔਨ ਦਾ ਰਾਈਜ਼। ਕੀ ਕਾਰਨ ਹੈ, ਇਸ ਵਾਸਤੇ ਕੀ ਕੁਝ ਕੀਤਾ ਜਾ ਸਕਦਾ ਹੈ, ਆਓ ਗੱਲਬਾਤ ਕਰਦੇ ਹਾਂ ਸਰਬਜੀਤ ਰੋਮਾਣਾ ਨਾਲ। ਵੈਲਕਮ ਟੂ ਦ ਪ੍ਰੋਗਰਾਮ ਜੀ। ਹਾਂਜੀ ਹਰਪ੍ਰੀਤ ਜੀ, ਜਿਸ ਤਰ੍ਹਾਂ ਕਿ ਤੁਸੀਂ ਮੈਂਸ਼ਨ ਕੀਤਾ ਕਿ ਇਨਫਰਟਿਲਿਟੀ ਐਂਡ ਚਾਈਨੀਜ਼ ਮੈਡੀਸਨ ਜੀ, ਸੋ ਆਪਾਂ ਸਾਰੇ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਇਨਫਰਟਿਲਿਟੀ ਜਿਹੜੀ ਹੈਗੀ ਆ ਬਹੁਤ ਹੀ ਕਾਮਨ ਆ ਯੰਗ ਕਪਲਸ ਦੇ ਵਿੱਚ ਜੀ। ਸੋ ਉਹਦੇ ਕਈ ਰੀਜ਼ਨ ਹੋ ਸਕਦੇ ਆ, ਸੋ ਜਿਹੜੇ ਕਿ ਮੇਰੀ ਪ੍ਰੈਕਟਿਸ ਦੇ ਵਿੱਚ ਮੈਨੂੰ ਦੇਖਣ ਨੂੰ ਆਏ ਆ ਕਿ ਉਹਨਾਂ ਦੇ ਵਿੱਚ ਇੱਕ ਤਾਂ ਜਿਹੜੀ ਲੇਟ ਮੈਰਿਜਸ ਨੇ ਜੀ, ਉਹ ਵਨ ਆਫ ਦਾ ਮੇਜਰ ਫੈਕਟਰ ਹੈਗਾ, ਕਿਉਂਕਿ ਸਾਰੇ ਜਿਹੜੇ ਹੁਣ ਯੰਗ ਕਪਲਸ ਨੇ ਉਹ ਆਪਣੇ ਪ੍ਰੋਫੈਸ਼ਨ ਨੂੰ ਪ੍ਰਾਇੋਰਟੀ ਦਿੰਦੇ ਆ, ਅਤੇ ਉਸ ਤੋਂ ਬਾਅਦ ਜਦੋਂ ਮੈਰਿਜ ਹੁੰਦੀ ਆ ਉਦੋਂ ਇੱਕ ਦੋ ਸਾਲ ਵੇਟ ਕਰਨ ਤੋਂ ਬਾਅਦ ਜਦੋਂ ਉਹ ਕੋਸ਼ਿਸ਼ ਕਰਦੇ ਆ ਕਿ ਹੁਣ ਅਸੀਂ ਆਪਣੀ ਫੈਮਿਲੀ ਪ੍ਰੋਗਰੈਸ ਕਰਨੀ ਆ, ਅਤੇ ਉਦੋਂ ਉਹਨਾਂ ਨੂੰ ਉਹਨਾਂ ਦੇ ਰੀਜ਼ਨਸ ਪਤਾ ਲੱਗਦਾ ਕਿ ਇਟਸ ਨੋਟ ਦੈਟ ਪੋਸੀਬਲ ਟੂ ਹੈਵ ਅ ਬੇਬੀ। ਸੋ ਉਹਦੇ ਕਈ ਰੀਜ਼ਨਸ ਮੈਂ ਦੇਖੇ ਆਪਣੀ ਪ੍ਰੈਕਟਿਸ ਦੇ ਵਿੱਚ, ਇੱਕ ਤਾਂ ਜਿਹੜੇ ਬਰਥ ਕੰਟਰੋਲ ਪਿਲਸ, ਓਕੇ, ਸੋ ਅੱਜ ਕੱਲ੍ਹ ਇੱਕ ਬਹੁਤ ਵੱਡੀ ਗੱਲ ਆ ਕਿ ਈਵਨ ਜਦੋਂ ਟੀਨੇਜ ਆਪਣੀਆਂ ਗਰਲਸ ਹੁੰਦੀਆਂ ਨੇ, ਟੀਨੇਜ ਗਰਲਸ ਨੂੰ ਐਕਨੀ ਸ਼ੁਰੂ ਹੋ ਜਾਂਦੀ ਆ, ਸੋ ਉਦੋਂ ਹੀ ਆਪਣੇ ਜਿਹੜੇ ਡਾਕਟਰਸ ਨੇ ਜਾਂ ਜੋ ਵੀ ਹੈਗਾ ਬਰਥ ਕੰਟਰੋਲ ਪਿਲਸ ਉਹ ਐਕਨੀ ਨੂੰ ਪ੍ਰਿਵੈਂਟ ਕਰਨ ਲਈ ਦਿੱਤੇ ਜਾਂਦੇ ਆ। ਹਾਂਜੀ, ਸੋ ਉਹ ਜਿਹੜੇ ਟੀਨੇਜ ਗਰਲਸ ਜਦੋਂ ਇੰਨੇ ਲੰਬੇ ਸਮੇਂ ਤੋਂ ਜਿਹੜੇ ਆਪਣੀਆਂ ਗਰਲਸ ਜਾਂ ਕੋਈ ਵੀ ਗਰਲਸ ਨੇ ਉਹ ਬਰਥ ਕੰਟਰੋਲ ਪਿਲਸ ਲੈਂਦੇ ਆ, ਸੋ ਉਹ ਡੈਫੀਨੇਟਲੀ ਵਨ ਆਫ ਦਾ ਫੈਕਟਰ ਹੈਗਾ ਇਨਫਰਟਿਲਿਟੀ ਦੇ ਵਿੱਚ। ਸੋ ਦੂਸਰਾ ਹੈਗਾ ਜਿਹੜਾ ਸਟ੍ਰੈਸ ਯੰਗ ਕਪਲਸ ਦੇ ਵਿੱਚ ਜਾਂ ਯੰਗ ਗਰਲਸ ਦੇ ਵਿੱਚ ਜਿਹੜੇ ਜਦੋਂ ਕਿ ਉਹਨਾਂ ਨੇ ਐਜੂਕੇਸ਼ਨ ਸਟ੍ਰੈਸ, ਫੈਮਿਲੀ ਸਟ੍ਰੈਸ ਜਾਂ ਜਿਵੇਂ ਕਿ ਅਦਰ ਸਟ੍ਰੈਸਿਸ ਆਪਣੀ ਲਾਈਫ ਦੇ ਵਿੱਚ ਹੁੰਦੇ ਆ, ਤਾਂ ਸਟ੍ਰੈਸ ਇਜ਼ ਆਲਸੋ ਵਨ ਆਫ ਦਾ ਮੇਜਰ ਕੌਜ ਆਫ ਇਨਫਰਟਿਲਿਟੀ। ਸੋ ਸਟ੍ਰੈਸ ਜਿਸ ਤਰ੍ਹਾਂ ਕਿ ਉਹ ਆਪਣੇ ਪ੍ਰੋਫੈਸ਼ਨ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਸੋ ਉਸ ਤੋਂ ਬਾਅਦ ਆਪਣੀ ਮੈਰਿਜ ਨੂੰ ਲੈ ਕੇ, ਸੋ ਆਲ ਕਾਇੰਡ ਜਿਹੜੇ ਸਟ੍ਰੈਸਿਸ ਨੇ ਉਹ ਵੀ ਇੱਕ ਫੈਕਟਰ ਹੈਗਾ ਇਨਫਰਟਿਲਿਟੀ ਦਾ। ਸੋ ਤੀਸਰਾ ਫੈਕਟਰ ਜਿਹੜਾ ਕਿ ਦੇਖਿਆ ਗਿਆ ਹੈਗਾ ਜਿਹੜੀ ਆਪਣੀ ਡਾਇਟ ਆ, ਮੀਟ ਜਾਂ ਜਿਹੜਾ ਮਿਲਕ, ਜਿਹੜੇ ਹਾਰਮੋਨ, ਸਾਰੇ ਜਿਹੜੇ ਇਹ ਹਾਰਮੋਨਸ ਇਹਦੇ ਵਿੱਚ ਇਨਕੋਰਪੋਰੇਟਡ ਹੈਗੇ ਆ, ਸੋ ਆਪਣੀ ਡਾਇਟ ਇਜ਼ ਆਲਸੋ ਆ ਮੇਜਰ ਫੈਕਟਰ, ਵਨ ਆਫ ਦਾ ਮੇਜਰ ਫੈਕਟਰ ਇਨ ਇਨਫਰਟਿਲਿਟੀ। ਸੋ ਉਹਦੇ ਨਾਲ ਨਾਲ ਜਦੋਂ ਏਜਿੰਗ ਜਿਹੜਾ ਮੇਜਰ ਫੈਕਟਰ ਹੈਗਾ, ਸੋ ਇੱਕ ਮੈਂ ਕਾਫੀ 2-3 ਸਾਲ ਪਹਿਲਾਂ ਇੱਕ ਜਰਨਲ ਪੜ੍ਹਿਆ ਸੀ, ਉਹਦੇ ਵਿੱਚ ਇੱਕ ਆਇਆ ਸੀਗਾ ਵੀ ਜਿਹੜੀ 29 ਦੀ ਏਜ 'ਤੇ ਜਾ ਕੇ ਜਿਹੜੇ ਹੈਗੇ ਆ ਆਪਣੇ ਜਿਹੜੇ ਐਗ ਓਵੂਲੇਸ਼ਨ ਜਿਹੜੀ ਹੁੰਦੀ ਆ ਬਹੁਤ ਘੱਟ ਜਾਂਦੀ ਆ। ਸੋ ਜੇ ਆਪਣੇ ਕੋਲ 400,000 ਜਿਹੜੇ ਐਗਸ ਰਿਲੀਜ਼ ਹੁੰਦੇ ਆ, ਤਾਂ ਉਦੋਂ ਉਹ ਜਾ ਕੇ 80-90% ਜਿਹੜੀ ਡਿਪਲੀਸ਼ਨ, ਜਿਹੜੀ ਐਗ ਫਾਰਮੇਸ਼ਨ ਦੀ ਹੋ ਜਾਂਦੀ ਆ। ਹਾਂਜੀ, ਸੋ ਇਨਵਾਇਰਮੈਂਟ ਦਾ ਇੱਕ ਬੜਾ ਵੱਡਾ ਮੇਜਰ ਫੈਕਟਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਅੱਜ ਅਸੀਂ ਦੇਖ ਰਹੇ ਹਾਂ ਕਿ ਇਨਵਾਇਰਮੈਂਟ ਵਿੱਚ ਪੋਲਿਊਸ਼ਨ ਜਾਂ ਜਿਹੜੇ ਅਸੀਂ ਜੋ ਕੁਝ ਖਾ ਰਹੇ ਹਾਂ, ਹਰਬਿਸਾਈਡਸ, ਇਨਸੈਕਟੀਸਾਈਡਸ, ਇਹ ਜਿਹੜੇ ਸਾਰੇ ਕੈਮੀਕਲਸ ਜਿਹੜੇ ਜਾ ਰਹੇ ਨੇ, ਇਹਦਾ ਤੁਸੀਂ ਕਿਹਾ ਕਿ ਹਾਰਮੋਨਸ ਦਾ ਤੁਸੀਂ ਜ਼ਿਕਰ ਕੀਤਾ, ਇਹਦਾ ਵੀ ਇੰਪੈਕਟ ਹੈਗਾ? ਬਿਲਕੁਲ, ਹਾਰਮੋਨਸ ਦਾ ਮੇਜਰ ਫੈਕਟ ਆ। ਜਿਸ ਤਰ੍ਹਾਂ ਕਿ ਆਪਣੀ ਡਾਇਟ ਜਿਹੜੀ ਆ ਉਹ ਹੈਲਥੀ ਡਾਇਟ ਖਾਣੀ ਬਹੁਤ ਜ਼ਰੂਰੀ ਆ। ਹੈਲਥੀ ਡਾਇਟ ਦੇ ਵਿੱਚ ਉਹ ਅੱਗੇ ਹੋਊਗਾ ਕਿ ਆਪਾਂ ਕੀ ਕਰਨਾ ਚਾਹੀਦਾ। ਸੋ ਫੈਕਟਰਸ ਜਿਹੜੇ ਆਏ ਆ, ਪੋਲੀਸਿਸਟਿਕ ਓਵਰੀਜ਼ ਜਦੋਂ ਹੁੰਦੀਆਂ ਨੇ, ਜਿਹਨੂੰ ਕਿ PCO ਕਹਿੰਦੇ ਆ, ਜੇ ਉਹ ਹੈਗੇ ਆ ਤਾਂ ਉਹਦੀ ਵੀ ਟ੍ਰੀਟਮੈਂਟ ਪਹਿਲਾਂ ਅਰਲੀ ਏਜ ਦੇ ਵਿੱਚ ਜ਼ਰੂਰੀ ਹੋ ਜਾਂਦੀ ਆ। ਸੋ ਕਈ ਵਾਰੀ ਲੇਟਰ ਔਨ ਜਿਹੜਾ ਸਾਈਕਲ ਤੁਹਾਡਾ ਜਿਹੜਾ ਅੱਜ ਕੱਲ੍ਹ ਕਈ ਵਾਰੀ ਮੈਨੋਪੋਜ਼ ਦੇ ਜਿਹੜੇ ਸਿਮਟਮਸ ਨੇ ਉਹ ਪਹਿਲਾਂ ਹੀ ਅਪੀਅਰ ਹੋਣੇ ਸ਼ੁਰੂ ਹੋ ਜਾਂਦੇ ਆ ਅਰਾਊਂਡ ਲਾਈਕ 35 ਔਨਵਰਡਸ। ਸੋ ਉਹਦੇ ਨਾਲ ਉਹਨਾਂ ਦਾ ਪ੍ਰੋਜੈਸਟਰਨ ਲੈਵਲ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਸੋ ਪ੍ਰੋਜੈਸਟਰਨ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਆ ਟੂ ਫੋਰ ਦਾ ਫਾਰਮੇਸ਼ਨ ਆਫ ਲਾਈਕ ਐਗ ਓਵੂਲੇਸ਼ਨ। ਸੋ ਇਹਦੇ ਨਾਲ ਜਿਹੜੇ ਹਾਰਮੋਨ ਜਿਹੜਾ ਮੇਜਰ ਫੈਕਟਰ ਹੈਗਾ ਉਹਦੇ ਵਿੱਚ ਫਰਟਿਲਿਟੀ ਦੇ ਵਿੱਚ। ਸੋ ਹੁਣ ਸਰਬਜੀਤ ਜੀ, ਜ਼ਿੰਦਗੀ ਤੇਜ਼ ਹੈਗੀ ਹੈ, ਤੇਜ਼ ਰਫ਼ਤਾਰ ਦੇ ਵਿੱਚ ਹਰ ਇੱਕ ਕੋਈ ਬਿਜ਼ੀ ਹੈ, ਬਲਕਿ ਆਉਣ ਵਾਲਾ ਸਮਾਂ ਤੇ ਹੋਰ ਜ਼ਿਆਦਾ ਤੇਜ਼ ਰਫ਼ਤਾਰ ਦਾ ਹੋ ਜਾਣਾ ਹੈ, ਸੋ ਇਹਦੇ ਨਾਲ ਤੇ ਇਹ ਹੋਰ ਵੱਡੀਆਂ ਪ੍ਰੋਬਲਮਸ ਹੋਣਗੀਆਂ। ਬਟ ਇੱਥੇ ਹੁਣ ਗੱਲ ਆਉਂਦੀ, ਕਹਿੰਦੇ ਨੇ ਜੀ ਕਿ ਜਿਸ ਤਰ੍ਹਾਂ ਆਯੁਰਵੇਦਾ ਜਾਂ ਚਾਈਨੀਜ਼ ਮੈਡੀਸਿਨਸ ਵਗੈਰਾ ਜਿਹੜੀਆਂ ਇਹ ਹੈਲਪ ਕਰ ਸਕਦੀਆਂ। ਹਾਂਜੀ, ਕੀ ਇਹ ਸਹੀ ਹੈ ਜੀ? ਪਹਿਲਾਂ ਤਾਂ ਹਰਪ੍ਰੀਤ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਣੀ ਜਿਹੜੀਆਂ ਫੈਮਿਲੀਜ਼ ਨੂੰ ਵੀ ਆਪਣੇ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ ਕਿ ਉਹ ਇੰਨਾ ਜ਼ਿਆਦਾ ਫੋਕਸ ਕਰ ਲੈਂਦੇ ਆਪਣੇ ਕੈਰੀਅਰ 'ਤੇ ਕਿ ਉਹਨਾਂ ਨੂੰ ਪੇਰੈਂਟਸ ਜਿਹੜੇ ਮਦਰਸ ਹੁੰਦੀਆਂ ਨੇ ਉਹ ਵੀ ਕਹਿੰਦੇ ਆ ਕਿ ਇੰਟਰਫੇਰੈਂਸ ਨਹੀਂ ਕਰਨੀ ਕਪਲ ਦੇ ਵਿੱਚ। ਦੈਨ ਜਦੋਂ ਜਿਹੜੇ ਇਨ ਲਾਜ਼ ਹੁੰਦੇ ਆ ਉਹ ਤਾਂ ਸੋਚਦੇ ਆ ਵੀ ਬਿਲਕੁਲ ਹੀ ਨਾ ਕੀਤੀ ਜਾਵੇ ਇੰਟਰਫੇਰੈਂਸ, ਹੈ ਨਾ।
ਸੋ ਜਿਹੜੇ ਫੈਮਿਲੀ ਉਹ ਵੀ ਚਾਹੁੰਦੇ ਆ ਕਿ ਅਸੀਂ ਪਹਿਲਾਂ ਘਰ ਲੈ ਲਈਏ ਦੈਨ ਫਿਰ ਆਪਾਂ ਸੈਟਲ ਹੋ ਜਾਈਏ ਫਿਰ ਪਰ ਆਈ ਥਿੰਕ ਅੱਜ ਹੀ ਮੈਂ ਆਪਣੇ ਦੋ ਜਿਹੜੇ ਯੰਗ ਪੇਸ਼ੈਂਟਸ ਨੂੰ ਟ੍ਰੀਟ ਕਰ ਰਹੀ ਸੀ ਉਹਨਾਂ ਨੂੰ ਇਹੀ ਗਾਈਡ ਕਰ ਰਹੀ ਸੀਗੀ ਕਿ ਜੇ ਤੁਸੀਂ ਮੈਰਿਜ ਹੋ ਗਈ ਠੀਕ ਹੈ ਇੱਕ ਅੱਧਾ ਸਾਲ ਲੈ ਲਓ ਦੈਨ ਸਟਾਰਟ ਯੋਰ ਫੈਮਿਲੀ ਸੋ ਉਹਦੇ ਨਾਲ ਜਿਹੜੀ ਹੈਗੀ ਆ ਹਾਰਮੋਨਸ ਜਿਹੜੇ ਤੁਹਾਡੇ ਜਿਹੜੇ ਘੱਟ ਜਾਂਦੇ ਆ ਅਤੇ ਉਹਦੇ ਨਾਲ ਉਹਨਾਂ ਦੀ ਜਿਹੜੀ ਫਰਟੀਲਿਟੀ ਲੈਵਲ ਜਿਹੜਾ ਹੈਗਾ ਬਹੁਤ ਘੱਟ ਜਾਂਦਾ ਮੇਰੇ ਕੋਲ ਕਾਫੀ ਕੇਸਿਸ ਆ ਰਹੇ ਆ ਇਸ ਸਮੇਂ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੇ ਆਰ ਸਟਰਗਲਿੰਗ ਐਂਡ ਜਦੋਂ ਉਹ IVF ਟ੍ਰੀਟਮੈਂਟ ਲਈ ਵੀ ਜਾਂਦੇ ਆ ਉਹਦੇ ਵਿੱਚ ਵੀ ਉਹਨਾਂ ਨੂੰ ਸਕਸੈਸ ਰੇਟ ਬਹੁਤ ਘੱਟ ਮਿਲ ਰਿਹਾ ਸੋ ਪਹਿਲੀ ਗੱਲ ਤਾਂ ਜਿਹੜੇ ਇੱਕ ਵੈਰੀ ਗੁੱਡ ਕੁਆਲਿਟੀ ਐਗਸ ਹੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਆ ਸੋ ਇਸ ਕਰਕੇ ਮੇਰੀ ਇਹ ਰੈਕਮੈਂਡੇਸ਼ਨ ਆ ਆਪਣੀ ਫੈਮਿਲੀਜ਼ ਨੂੰ ਕਿ ਆਪਣੇ ਬੱਚਿਆਂ ਨੂੰ ਗਾਈਡ ਕਰੋ ਜਿਹੜਾ ਆਪਣਾ ਫਰਟੀਲਿਟੀ ਦਾ ਜਿਹੜਾ ਰੇਟ ਆ ਨਾ ਇਹ 30-35 ਤੱਕ ਹੋਣਾ ਚਾਹੀਦਾ ਵੈਸੇ ਤਾਂ ਮੈਂ ਰਿਕਮੈਂਡ ਇਹ ਕਰਦੀ ਹਾਂ ਕਿ 30 ਤੋਂ ਪਹਿਲਾਂ ਹੀ ਤੁਹਾਨੂੰ ਇਹ ਜਿਹੜਾ ਫੈਮਿਲੀ ਨੂੰ ਪ੍ਰੋਗਰੈਸ ਕਰਨ ਦੇ ਲਈ ਸੋਚਣਾ ਚਾਹੀਦਾ ਹਾਂਜੀ ਪਿਓਰਿਟੀ ਦੀ ਜਦੋਂ ਗੱਲ ਆਉਂਦੀ ਹੈ ਬਿਕੋਜ਼ ਅੱਜ ਮਾਰਕੀਟ ਦੇ ਵਿੱਚ ਕਮਰਸ਼ਲਾਈਜ਼ ਯੁੱਗ ਦੇ ਵਿੱਚ ਪਤਾ ਨਹੀਂ ਕਿ ਕਿਹੜੀ ਚੀਜ਼ ਪਿਓਰ ਹੈ ਕਿਹੜੀ ਨਹੀਂ ਹੈਗੀ ਬਿਕੋਜ਼ ਇਹਦੇ ਬਾਰੇ ਪ੍ਰੋਪਗੇਟ ਤਾਂ ਬਹੁਤ ਕੀਤਾ ਜਾਂਦਾ ਹਾਂਜੀ ਲੇਕਿਨ ਦੈਨ ਹਾਊ ਕੈਨ ਅ ਕਸਟਮਰ ਔਰ ਹਾਊ ਕੈਨ ਅ ਪੇਸ਼ੈਂਟ ਬੀ ਸ਼ਿਓਰ ਕਿ ਜੋ ਉਹ ਡਾਕਟਰਸ ਰਿਕਮੈਂਡ ਕਰ ਰਹੇ ਨੇ ਜੋ ਕੁਝ ਵੀ ਲੈ ਰਿਹਾ ਉਹ ਐਟਲੀਸਟ ਪਿਓਰ ਤਾਂ ਹੋਵੇ ਦੇਖੋ ਹਰਪ੍ਰੀਤ ਜੀ ਇਹ ਤਾਂ ਨਹੀਂ ਹੈਗਾ ਕਿ ਤੁਸੀਂ TNT ਮਾਰਕੀਟ ਦੇ ਵਿੱਚ ਜਾ ਕੇ ਉਹ ਫਾਰਮੂਲਾ ਪਿਕ ਕਰ ਲਓ ਸੋ ਡੈਫੀਨੇਟਲੀ ਉਹਦੇ ਵਿੱਚ ਅਸੀਂ ਕੋਈ ਪਿਓਰਟੀ ਦਾ ਨਹੀਂ ਦੱਸ ਸਕਦੇ ਹੈ ਕਿ ਨਹੀਂ ਹੈ ਪਰ ਜੇ ਤੁਸੀਂ ਕਿਸੇ ਰਜਿਸਟਰਡ ਚਾਈਨੀਜ਼ ਮੈਡੀਸਨ ਪ੍ਰੈਕਟੀਸ਼ਨਰ ਕੋਲ ਜਾਂਦੇ ਹੋ ਡੈਫੀਨੇਟਲੀ ਉਹਨਾਂ ਦੇ ਕੋਲ ਜਿਹੜੇ ਫਾਰਮੂਲਾਜ਼ ਹੋਣਗੇ ਉਹ ਪਿਓਰ ਹੀ ਹੋਣਗੇ ਸੋ ਇਹ ਜਿਹੜੀ ਜਦੋਂ ਹੁਣ ਜਿੰਨੇ ਵੀ ਮੈਂ ਫਾਰਮੂਲਾਜ਼ ਆਰਡਰ ਕਰਦੀ ਹਾਂ ਆਪਣੇ ਪੇਸ਼ੈਂਟਸ ਲਈ ਉਹ ਇਹ ਨਹੀਂ ਹੈਗਾ ਕਿ ਮੈਂ ਸਿੱਧੇ ਚਾਈਨਾ ਤੋਂ ਮੰਗਾ ਲਊਂਗੀ ਮੈਂ ਸਿੱਧੇ ਤਾਈਵਾਨ ਤੋਂ ਮੰਗਾ ਲਊਂਗੀ ਨਹੀਂ ਇਹ ਨਹੀਂ ਹੈਗਾ ਉਹ ਫਾਰਮੂਲਾਜ਼ ਇੱਥੋਂ ਜਿਹੜੀ ਜਿਹੜੀ ਕੈਨੇਡਾ ਦੇ ਹੈਲਥ ਵੱਲੋਂ ਅਪਰੂਵ ਹੋ ਕੇ ਜਿਹੜੀਆਂ ਸਾਡੇ ਹੋਰ ਸੇਲਰ ਜਿਹੜੀਆਂ ਏਜੰਸੀਜ਼ ਨੇ ਜਿਵੇਂ ਈਸਟਰਨ ਕਰੰਟ ਹੈਗੇ ਆ ਹੋਰ ਹੈਗੇ ਆ ਉਹ ਫਾਰਮੂਲਾ ਦਾ ਰਾਈਟ ਸਿਰਫ ਉਹਨਾਂ ਕੋਲ ਆ ਸੋ ਬੇਸਿਕਲੀ ਤੁਹਾਡਾ ਕਹਿੰਦਾ ਮਤਲਬ ਕਿ ਰਾਈਟ ਜਿਹੜਾ ਡਾਕਟਰ ਹੈ ਜਾਂ ਰਾਈਟ ਜਿਹੜਾ ਪਰਸਨ ਜਿਸ ਵਿੱਚ ਸਪੈਸ਼ਲਾਈਜ਼ ਕਰਦਾ ਉਹਦੇ ਕੋਲ ਜਾਓ ਹਾਂਜੀ ਉਹ ਜਿਹੜੇ ਫਾਰਮੂਲਾਜ਼ ਅਪਰੂਵਡ ਬਾਈ ਹੈਲਥ ਕੈਨੇਡਾ ਨੇ ਸਾਡੇ ਪਿੱਛੇ ਜੇ ਸਾਰੇ ਫਾਰਮੂਲਾਜ਼ ਬੰਦ ਹੋ ਗਏ ਸੀ 3 ਸਾਲ ਪਹਿਲਾਂ ਉਹਨਾਂ ਨੇ ਜਿਹੜੇ ਓਰੀਜਨਲ ਫਾਰਮੂਲਾਜ਼ ਸੀਗੇ ਨਾ ਜਿਹੜੇ ਕਲਾਸਿਕ ਫਾਰਮੂਲਾ ਸੀ ਜਿਨ੍ਹਾਂ 'ਚ ਕੋਈ ਮੋਡੀਫਿਕੇਸ਼ਨ ਨਹੀਂ ਸੀ ਕੀਤੀ ਗਈ ਉਹੀ ਫਾਰਮੂਲਾ ਅਲਾਓ ਕੀਤੇ ਸੀ ਹੁਣ ਹੌਲੀ ਹੌਲੀ ਚੈੱਕ ਹੋ ਕੇ ਸਾਰੇ ਫਾਰਮੂਲਾਜ਼ ਅਲਾਓ ਹੁੰਦੇ ਆ ਸੋ ਜਿੰਨੇ ਵੀ ਅਸੀਂ ਫਾਰਮੂਲਾ ਕਰਦੇ ਹਾਂ ਉਹਦੇ ਵਿੱਚ ਉਹ ਸਾਰੇ ਹੈਲਥ ਕੈਨੇਡਾ ਦੇ ਥਰੂ ਅਪਰੂਵ ਕੀਤੇ ਹੁੰਦੇ ਆ ਸੋ FDA ਦੇ ਅਪਰੂਵ ਕੀਤੇ ਹੁੰਦੇ ਆ ਇਹ ਬਹੁਤ ਜ਼ਰੂਰੀ ਗੱਲ ਮੈਂ ਇਸ ਕਰਕੇ ਪੁੱਛੀ ਕਿਉਂਕਿ ਈਵਨ ਇੰਡੀਆ 'ਚੋਂ ਜਿਹੜੇ ਹਰਬਲ ਪ੍ਰੋਡਕਟਸ ਆਉਂਦੇ ਨੇ ਇੱਥੇ ਤੁਸੀਂ ਵੀ ਸੁਣਿਆ ਅਖਬਾਰਾਂ 'ਚ ਮੈਂ ਉਹਨਾਂ ਨਾਲ ਐਗਰੀ ਕੱਟ ਕਰਦੀ ਹਾਂ ਹਾਂਜੀ ਬਟ ਉਹਦੇ ਵਿੱਚ ਵੀ ਯੂ نو ਬਿਗ ਨੇਮ ਕੰਪਨੀਜ਼ ਜਿਨ੍ਹਾਂ ਦੇ ਵਿੱਚ ਕਿ ਜਿਹੜਾ ਉਹਨਾਂ ਦੇ ਵਿੱਚ ਕੰਟੈਂਟ ਜਿਹੜਾ ਸੀ ਕੁਝ ਹੋਰ ਹੀ ਸੀ ਸੋ ਇਸ ਕਰਕੇ ਜੀ FDA ਅਪਰੂਵਡ ਆਫ ਕੋਰਸ ਹੈਲਥ ਕੈਨੇਡਾ ਦਾ ਉਹਨੂੰ ਪੂਰਾ ਸਾਡੇ ਫਾਰਮੂਲਾ ਜਿਹੜੇ ਹੈਗੇ ਆ ਉਹ ਪੂਰੇ ਜਿਹੜੇ ਮੈਂ ਆਰਡਰ ਕਰਦੀ ਹਾਂ ਉਹ US ਦੀ ਕੰਪਨੀਜ਼ ਬਣਾਉਂਦੀਆਂ ਨੇ ਤੇ ਉਹਨਾਂ ਦੇ ਥਰੂ ਹੈਲਥ ਕੈਨੇਡਾ ਦੇ ਥਰੂ ਅਪਰੂਵ ਹੋ ਕੇ ਤੇ ਅਸੀਂ ਆਪਣੇ ਜਿਹੜੇ ਹੋਲਸੇਲਰ ਨੇ ਉਹਨਾਂ ਤੋਂ ਹੀ ਆਰਡਰ ਕਰ ਸਕਦੇ ਹਾਂ ਡਾਇਰੈਕਟ ਨਹੀਂ ਕਰ ਸਕਦੇ ਸਟ्रेस ਦੀ ਜਦੋਂ ਗੱਲ ਕਰਦੇ ਹਾਂ ਸਟ्रेस ਮੇਜਰ ਫੈਕਟਰ ਤੁਸੀਂ ਕਿਹਾ ਇਸ ਦਾ ਕਾਰਨ ਹੈਗਾ ਸਟ्रेस ਨੂੰ ਰਿਲੀਵ ਕਰਨ ਵਾਸਤੇ ਕੋਈ ਹਰਬਸ ਵਗੈਰਾ ਰეკਮੈਂਡ ਬਿਲਕੁਲ ਬਿਲਕੁਲ ਦੇਖੋ ਹਰਪ੍ਰੀਤ ਜੀ ਜਿਹੜੀ ਚਾਈਨੀਜ਼ ਮੈਡੀਸਨ ਆ ਇਹਦੇ ਵਿੱਚ ਤੁਸੀਂ ਇੱਕ ਡਿਜ਼ੀਜ਼ ਨੂੰ ਫੜ ਕੇ ਟ੍ਰੀਟ ਨਹੀਂ ਕਰ ਸਕਦੇਗੇ ਤੁਸੀਂ ਉਹਦਾ ਪੂਰਾ ਦੇਖਣਾ ਕਿ ਉਹਨਾਂ ਦਾ ਉਹਨੂੰ ਜਿਵੇਂ ਮਾਈਂਡ ਬਾਡੀ ਸਪਿਰਿਟ ਟ੍ਰੀਟਮੈਂਟ ਤੇ ਇਹਦੇ ਵਿੱਚ ਸਟ्रेस ਦਾ ਐਮ ਪਾਰਟਿਕੂਲਰ ਪੁਆਇੰਟ ਨਹੀਂ ਹੈਗਾ ਕਿ ਬਟਨ ਦੱਬਤਾ ਸਟ्रेस ਦੂਰ ਹੋ ਗਿਆ ਸੋ ਉਹਦੇ ਵਿੱਚ ਤੁਸੀਂ ਇਹ ਦੇਖਣਾ ਕਿ ਜਿਹੜਾ ਇਹ ਸਟ्रेस ਆ ਇਹ ਇਹਦਾ ਰੀਜ਼ਨ ਕੀ ਆ ਸੋ ਡੈਫੀਨਿਟਲੀ ਵਿਦ ਐਕੂਪੰਕਚਰ ਐਂਡ ਵਿਦ ਚਾਈਨੀਜ਼ ਮੈਡੀਸਨ ਸਟ्रेस ਜਿਹੜਾ ਮੇਰੇ ਜਿਵੇਂ ਮੈਂ ਕਹਾਂ ਕਿ ਮੇਰੇ 80% ਪੇਸ਼ੈਂਟ ਸਟ्रेस ਦੇ ਹੀ ਹਨ ਵੈਲ ਆਫ ਕੋਰਸ ਯੂ ਆਰ ਵੈਲ ਨੋਨ ਇਨ ਦ ਕਮਿਊਨਿਟੀ ਫॉर योर ਪ੍ਰੈਕਟਿਸਸ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿੱਥੇ ਫੋਨ ਕੀਤਾ ਜਾ ਸਕਦਾ ਹਾਂਜੀ ਮੇਰਾ ਫੋਨ ਨੰਬਰ ਹੈਗਾ 604-763-0793 ਇੰਗਲਿਸ਼ ਵਿੱਚ ਤੁਸੀਂ ਦੱਸ ਦਿਓ ਜੀ ਨੰਬਰ 604-764-0793 ਤੁਹਾਡਾ ਬਹੁਤ ਧੰਨਵਾਦ ਜੀ ਥੈਂਕ ਯੂ ਵੈਰੀ ਮਚ ਥੈਂਕ ਯੂ ਜੀ ਹਾਂਜੀ ਥੈਂਕ ਯੂ